जी लोहड़ी त्यौहार बड़े धूमधाम नाल मनाया जाता इतने अपने होना सारे यार बेली पैसे पा के गुड्डियां लिया डोर लिया लागे बने चल गई गल इना बाकी पैप उगा खादा पीता 8-9 हज़ार लागे बने चल गई गल नाले डीजे डूजे भी लाए सारा कुछ किया लोहड़ी देखने आए जो आप इतने लागे गुडिया गड्डिया डाउंदे उन्होंने निके निके बच्चे जो आप भी वड्डे आ स्पैशल सारे दी वीडियो शूट करके लैके जाते फिर बाहर वाले लोगों को दिखाते हैं चैनल देखने वाले तमाम दर्शकों का जी बहुत बहुत स्वागत है जी। मैं हाँ तुहाडा अपना हरजीत गरेवाल। लोहड़ी का त्यौहार पूरे पंजाब बहुत धूमधाम नाल मनाया जाता। गल करिए अमृतसर की लोहड़ी भी जी बड़े धूमधाम नाल जी हर्षो उल्लास नाल मनाई जाती है। खासकर जो नौजवान ने पतंग उड़ा के जी लोहड़ी की जी आगाज़ करते हैं। तुम तस्वीर विखावे अमृतसर दियाँ पिंड घनूपुर काले दियाँ जिते कि नौजवानों वालों लोहड़ी का त्यौहार मनाया जा रहा है। तुम आसमान वेखो पतंगा जड़िया ने चाहे आसमान साफ नहीं है सवेर की धुंद है पर फिर भी नौजवानों में पूरा उत्साह पाया जा रहा वा पतंगबाजी की जा रही है। लोग कोठिया उत्ते जड़े ने डीजे लगा के जड़ा नच रहे हैं गा रहे हैं भंगड़े पा रहे हैं। नौजवान की तस्वीर विखावे नौजवानों में पूरा उत्साह वा तुम देख रहे हो किस तरह जे अपनी छत उत्ते डीजे लगा के जड़ा वा वो गाने गाए जा रहे हैं भंगड़े पाए जा रहे हैं सैलीब्रेट किया जा रहा है। पूरे नौजवान तुम देख रहे हो तस्वीर अमृतसर दियाँ घनूपुर काले दियाँ जिते नौजवानों वालों भंगड़ा पा के लोहड़ी का त्यौहार सैलीब्रेट किया जा रहा खुशी जाहिर की जा रही है। गलबात भी करा भीर के नाल जो कि पतंगबाजी कर रहा वा आवीरे की नाम तुहाडा तो की कहना चाहोगे तुम लोहड़ी त्यौहार के? भाजी लोहड़ी त्यौहार बड़े धूमधाम नाल मनाया जाता इतने अपने होना सारे यार बेली पैसे पा के गुड्डिया लिया डोर लिया बड़े नज़ारे ना गुड्डिया डाउंदे भाजी। दसो भी जी पतंग उड़ा रहे हो कि डोर के नाल उड़ा रहे हो कि चाइना डोर से गट्टू तो नहीं इस्तेमाल कर रहे? नहीं नहीं भाजी आप करीदा नहीं इतने वैसे भी फट भरी पुलिस नाले रोक दी आप इलीगल चीज़ में कतों वेखना आप गले ना डाई दाले नुकसान नहीं हाडे तो चाचे तो परसों चो डोर फिर गई ही। मैंने दसो भी जिमें सवेर की धुंद चढ़ी सी आसमान साफ नहीं सी किन्नी क मन च नाशा सी भी अज पतंगबाजी करनी है लोहड़ी का त्यौहार मनाना वा मन च किन्ना उत्साह सी अजे लगे तो डर किन्ना सी पता नहीं धुप चढ़े ना चढ़े भाजी सवेरे ठंड वेख तो दिल ही टुट गया इन्ने पैसे खर्चे आपां इन्ने गट्टू लियांदे तो सवेरे धुंद जो वेखी ठंड बड़ी आ आप पहला डीकिया धुप चढ़ जाए फिर अं धुप जी चल चुल गए अं चलो कोई नहीं डाल इन्हें गुड्डी फिर की है। तो मैंने दसो भी किन्ने पैसे पतंगबाजी लैके आए जी तो किन्ने चिर तो तुम जी पतंगबाजी करते आ रहे हो? भाजी ये 3500-4000 मेरे सामने 5000 के लागे बन्ने चल गई गल इन्हें बाकी पैप उगा खादा पीता 8-9 हज़ार के लागे बन्ने चल गई गल नाले डीजे डूजे भी लाए सारा कुछ किया। मैंने दसो भी ज्यों ज्यों जिम्मे लोहड़ी त्यौहार नेड़े आता रहा जिमें बरसात पै रही थी 4 दिन हो गए सी बरसात पै रही सी मन च किन्नी उदासी सी रब नूं लैके किन्नी अदासा की जाती सी भी सच्चे पातशाह जी धुप चढ़ा मीह हटा किन्नी अदास की सी? अभी तो भाजी गुरुद्वारे गाड़े गट्टूरा के अरदासा की अभी तो सारे ने वढ़ दिए बस इदा ही है भाजी लगता रब ने अरदास सुन ली है जी मौसम जरा साफ कर दिता गया लगता तो भाजी इदा ही हाँ ठीक है चलो मीह नहीं पिया होर की चाहिए अपन मीह नहीं पिया चलो। दसो भी जो नौजवान गट्टू का इस्तेमाल करते हैं चाइना डोर का इस्तेमाल करते हैं उन्होंने की सुनेहा देना चाहोगे? बस भाई ये जिनी छेती खत्म हो जाए वधिया है इहदा इस्तेमाल नहीं करना चाहिए अपन एवं नुकसान होंदा इदा डोरा फिर जाती कि कोई ज़्यादा नुकसान भी होता तो मौत भी हुई कि पर कहा जाता भी अमृतसर की जी लोहड़ी आ बहुत मशहूर आ लोग देश विदेशों तो आके जरा वा स्पैशल अमृतसर आके जी लोहड़ी सैलीब्रेट करते हैं किन्नी सच्चाई है भाई ये तो गल हैगी हूँ इतने साढ़े कैनेडा तो ही आए हैं मुंडे 2-4 मुंडे
ਤੇ ਉਹਨਾਂ ਨੇ ਇੱਥੇ ਸਪੈਸ਼ਲੀ ਵੇਖਣ ਵੀ ਲੋਹੜੀ ਕਿੱਦਾਂ ਦੀ ਹੁੰਦੀ ਹੈ ਕਿੱਦਾਂ ਦੀ ਨਹੀਂ ਹੁੰਦੀ, ਇਹ ਤੋਂ ਪਤਾ ਲੱਗ ਜਾਂਦਾ ਕਿੰਨੀ ਕੁ ਮਸ਼ਹੂਰ ਕਿੰਨੀ ਕੁ ਨਹੀਂ। ਬਿਲਕੁਲ ਜੀ, ਤੁਸੀਂ ਦੇਖਿਆ ਵੀ ਨੌਜਵਾਨਾਂ ਵਿੱਚ ਪੂਰਾ ਉਤਸ਼ਾਹ ਆ, ਅਤੇ ਨੌਜਵਾਨ ਦਾ ਕਹਿਣਾ ਵੀ ਕਨੇਡਾ ਅਮੈਰੀਕਾ ਤੋਂ ਆ ਕੇ ਜਿਹੜੇ ਲੋਕ ਨੇ ਸਪੈਸ਼ਲ ਅੰਮ੍ਰਿਤਸਰ ਆ ਕੇ ਜਿਹੜਾ ਵਾ ਲੋਹੜੀ ਦਾ ਤਿਉਹਾਰ ਮਨਾਉਂਦੇ ਨੇ, ਅਤੇ ਹੋਰ ਵੀ ਨੌਜਵਾਨ ਦੇ ਨਾਲ ਦੇ ਗੱਲਬਾਤ ਕਰਾਂਗੇ। ਅਰਸ਼ਵੀ ਨੇ ਕੀ ਕਹਿਣਾ ਚਾਹੇਗਾ, ਕਿੰਨਾ ਕੁ ਸਵੇਰ ਦਾ ਉਤਸ਼ਾਹ ਆ, ਅਸੀਂ ਦੇਖ ਰਹੇ ਵੀ ਸਵੇਰ ਦਾ ਪਹਿਲਾਂ ਤਾਂ ਮੌਸਮ ਸਾਫ਼ ਨਹੀਂ ਸੀ, ਧੁੰਦ ਬਹੁਤ ਚੜੀ ਸੀ, 12 ਵਜੇ ਤੱਕ ਧੁੰਦ ਚੜੀ ਰਹੀ, ਕਿੰਨਾ ਕੁ ਮਨ 'ਚ ਉਦਾਸੀ ਹੋ ਚੁੱਕੀ ਲੱਗ ਗਈ ਜੀ? ਸਵੇਰੇ ਜਦੋਂ ਉੱਠੇ ਆਪਾਂ 8 ਵਜੇ ਨਾਲ, ਜਦੋਂ ਬਾਹਰ ਦੇਖਿਆ ਕਿ ਬਹੁਤ ਜ਼ਿਆਦਾ ਧੁੰਦ, ਫਿਰ ਮਨ ਉਦਾਸ ਜਿਹਾ ਹੋ ਗਿਆ ਕਿ ਚਲੋ ਕੋਈ ਤਿਉਹਾਰ ਨਹੀਂ ਮਨਾਈ ਦਾ, ਬਸ ਇੱਕ ਲੋਹੜੀ ਦਾ ਤਿਉਹਾਰ ਹੀ, ਜਿਹੜਾ ਮੁੰਡਾ ਜਿਹੜੇ ਬਹੁਤ ਉਤਸ਼ਾਹ ਦੇ ਨਾਲ ਮਨਾਉਂਦੇ ਹੈਗੇ ਆ। ਅਤੇ ਫਿਰ ਚਲੋ ਆਪਾਂ ਕਰਦੇ ਰਹੇ ਕਿ ਅਰਦਾਸ ਕੀਤੀ ਬਾਬਾ ਜੀ ਅੱਗੇ ਵੀ, ਚਲੋ ਬਾਬਾ ਜੀ ਧੁੰਦ ਹਟਾ ਦਿਉ, ਮੀਂਹ ਹਟਾ ਦਿਉ, ਹੈ ਨਾ, ਜਿਹੜੀ ਆਪਾਂ ਗੁੱਡੀ ਡਾਉਣੀ ਛਾਟਾ ਸਾਹਿਬ ਆਪਾਂ ਪ੍ਰਸ਼ਾਦ ਵੀ ਕਰਵਾ ਗਏ ਹਾਂ ਕਿ ਧੁੰਦ ਹਟ ਜਾਏ, ਆਪਾਂ ਗੁੱਡੀਆਂ ਉਡਾਉਣੀਆਂ ਹੈਗੀਆਂ ਵਾ। ਅਤੇ ਚਲੋ ਫਿਰ 12-1 ਵਜੇ ਤੱਕ ਆਪਾਂ ਕੋਠੇ ਵੇਟ ਕੀਤੀ, ਕੋਠੇ ਚੜ੍ਹੇ, ਫਿਰ ਥੋੜ੍ਹੀ ਥੋੜ੍ਹੀ ਗੁੱਡੀ ਉੱਡਣ ਲੱਗੀ। ਫਿਰ ਚਲੋ ਜਿਹੜੇ ਹਿਸਾਬ ਨਾਲ ਧੁੰਦ ਲੱਥਣੀ ਚਾਹੀਦੀ ਉਸ ਹਿਸਾਬ ਨਾਲ ਲੱਥੀ ਤਾਂ ਨਹੀਂ ਆ, ਅਤੇ ਐਰਕੀ ਜਿਹੜੀ ਲੋਹੜੀ ਆ ਤੁਹਾਡੇ ਸਾਹਮਣੇ ਜਿਹੜੇ ਤੁਸੀਂ ਦੇਖਣੀ ਦੇ ਲੱਗੇ ਲੱਗੇ ਮੁੰਡੇ ਜਿਹੜੇ ਬੜੇ ਉਤਸ਼ਾਹ ਦੇ ਨਾਲ ਹੀ ਮਨਾਉਂਦੇ ਪਏ ਆ ਫਿਰ। ਅਤੇ ਮੈਨੂੰ ਇਹ ਸੋਚੀ ਅਰਸ਼ ਜੀ, ਪਹਿਲੇ ਦਿਨਾਂ ਨਾਲੋਂ ਜਿਵੇਂ ਲੋਹੜੀ ਲੋਕ ਮਨਾਉਂਦੇ ਹੁੰਦੇ ਸੀ, ਉਸ ਨਾਲ ਲੋਹੜੀ ਦੇ ਵਿੱਚ ਉਤਸ਼ਾਹ ਕਿੰਨਾ ਘਟਿਆ ਗਿਆ ਜਾਂ ਉਤਸ਼ਾਹ ਕਿੰਨਾ ਵਧਿਆ ਵਾ? ਜੀ ਬਿਲਕੁਲ, ਉਤਸ਼ਾਹ ਘਟਿਆ, ਐਰਕੀ ਨਾ ਥੋੜ੍ਹੀ ਧੁੰਦ ਹੈਗੀ ਤਾਂ ਕਰਕੇ ਉਤਸ਼ਾਹ ਘਟਿਆ ਥੋੜ੍ਹਾ ਆ, ਅਤੇ ਨਾਲੇ ਪਿਛਲੇ ਰੀ ਧੁੱਪ ਸੀ, ਪਿਛਲੇ ਰੀ ਬਹੁਤ ਜ਼ਿਆਦਾ ਗੁੱਡੀ ਉੱਡਣ ਦੀ, ਹੁਣ ਮਨ ਵਿੱਚ ਹੈਗਾ ਕਿ ਸਵੇਰੇ ਜੇ ਧੁੱਪ ਲੱਗੇਗੀ ਜਾਂ ਐਤਵਾਰ ਧੁੱਪ ਲੱਗੇਗੀ ਤਾਂ ਇਹਦੇ ਨਾਲੋਂ ਜ਼ਿਆਦਾ ਜਿਹੜੀ ਡਬਲ ਗੁੱਡੀ ਉੱਡੇਗੀ, ਅਤੇ ਜੇ ਡਬਲ ਉੱਡੇਗੀ ਤਾਂ ਆਪਣੇ ਮਨ 'ਚ ਹੋਰ ਚਾਅ ਹੋਏਗਾ ਕਿ ਚਲੋ ਆਪਾਂ ਇੱਕੋ ਤਿਉਹਾਰ ਜਿਹੜਾ ਮਨਾਈ ਦਾ ਹੋਰ ਮਜ਼ਾ ਆਏਗਾ ਜੀ। ਕਿਹਾ ਜਾਂਦਾ ਵੀ ਅੰਮ੍ਰਿਤਸਰ ਦੀ ਲੋਹੜੀ ਜਿਹੜੀ ਆ ਬਹੁਤ ਲੋਕ ਜ਼ਿਆਦਾ ਉਤਸ਼ਾਹ ਨਾਲ ਮਨਾਉਂਦੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆ ਕੇ ਖਾਸ ਕਰਕੇ ਜਿਹੜਾ ਪੰਜਾਬ 'ਚ ਸੈਲੀਬ੍ਰੇਟ ਕਰਦੇ ਨੇ, ਕਿੰਨੀ ਕੁ ਸੱਚਾਈ ਹੈਗੀ ਇਹਦੇ? ਜੀ ਸਾਡੇ ਉੱਧਰ ਹੈਗੇ ਲਾਗੇ, ਉਹ ਦੁਬਈ ਤੋਂ ਕੈਨੇਡਾ ਤੋਂ ਸਪੈਸ਼ਲੀ ਇੱਥੇ ਲੋਹੜੀ ਦੇਖਣ ਆਉਂਦੇ ਆ, ਜਦੋਂ ਆਪਾਂ ਇੱਥੇ ਲਾਗੇ ਗੁੱਡੀਆਂ ਗੱਡੀਆਂ ਡਾਉਂਦੇ, ਉਹਨਾਂ ਦੇ ਨਿੱਕੇ ਨਿੱਕੇ ਬੱਚੇ ਜਿਹੜੇ ਆਪ ਵੀ ਵੱਡੇ ਆ, ਉਹ ਸਪੈਸ਼ਲ ਸਾਰਿਆਂ ਦੀ ਵੀਡੀਓ ਸ਼ੂਟ ਕਰਕੇ ਲੈ ਕੇ ਜਾਂਦੇ, ਫਿਰ ਬਾਹਰ ਵਾਲੇ ਲੋਕਾਂ ਨੂੰ ਦਿਖਾਉਂਦੇ ਆ, ਫਿਰ ਇਹ ਤੋਂ ਪਤਾ ਲੱਗ ਜਾਂਦਾ ਕਿ ਅੰਮ੍ਰਿਤਸਰ ਦੀ ਜਿਹੜੀ ਆ ਲੋਹੜੀ ਉਹ ਬਹੁਤ ਮਸ਼ਹੂਰ ਆ, ਇਸ ਤਰ੍ਹਾਂ ਸਾਰੇ ਲੋਕ ਗੁੱਡੀਆਂ ਉਡਾਉਂਦੇ ਪਏ ਆ, ਬੜਾ ਮਜ਼ਾ ਆਉਂਦਾ ਲਾਗੇ ਡੀਜੇ ਲੱਗੇ ਹੋਣ ਗੁੱਡੀ ਉਡਾਉਣ ਦਾ, ਫਿਰ ਹੋਰ ਉਤਸ਼ਾਹ ਪੈਦਾ ਹੁੰਦਾ ਮਨ ਵਿੱਚ। ਦੱਸੋ ਵੀ ਤੁਸੀਂ ਸਵੇਰ ਦੇ ਕੋਠੇ ਚੜ੍ਹੇ ਜੇ ਕੋਈ ਰੋਟੀ ਪਾਣੀ, ਕੋਈ ਚਾਹ ਪਾਣੀ ਛਕਿਆ ਕਿ ਜਾਂ ਗੁੱਡੀਆਂ ਦੇ ਚਾਹ ਵਿੱਚ ਗੁੱਡੀਆਂ ਡਾਈ ਜਾ ਰਹੇ ਸਵੇਰ ਦੀਆਂ? ਨਹੀਂ ਜੀ, ਸਵੇਰ ਦੀ ਗੁੱਡੀਆਂ ਦੇ ਚਾਹ 'ਚ ਬਸ ਗੁੱਡੀਆਂ ਡਾਈ ਜਾਂਦੇ, ਕੋਲਡ ਡਰਿੰਕ ਲਿਆਉਂਦੀਆਂ ਜੀ ਦੋ ਬੋਤਲਾਂ, ਬਸ ਉਹੀ ਪੀ ਲੀਆਂ, ਬਸ ਗੁੱਡੀਆਂ ਹੀ ਡਾਈ ਜਾਏ, ਇੰਨਾ ਚਾਹ ਹੈਗਾ ਵਾ ਕਿ ਜੇ ਕੱਲ੍ਹ ਹੀ ਆਇਆ ਤਾਂ ਕੱਲ੍ਹ ਹੀ ਫਿਰ ਇਸ ਤਰ੍ਹਾਂ ਹੀ ਚੜ੍ਹਾਂਗੇ ਤਿਆਰ ਹੋ ਕੇ ਪੱਗਾਂ ਬੰਨ ਕੇ। ਅਤੇ ਫਿਰ ਦੇਖ ਰਹੇ ਵੀ ਮੈਨੂੰ ਤਾਂ ਬਹੁਤ ਠੰਡ ਲੱਗ ਰਹੀ ਹੈ, ਮੈਂ ਬਿਲਕੁਲ ਜੈਕਟ ਪਾਈ ਆ, ਤੁਸੀਂ ਬਿਲਕੁਲ ਸ਼ਰਟ ਪਾਈ ਆ, ਕੀ ਗੱਲ, ਇੰਨੀ ਚਾਹ ਗੁੱਡੀਆਂ ਦੀ ਵੀ ਤੁਹਾਨੂੰ ਠੰਡ ਨਹੀਂ ਲੱਗ ਰਹੀ? ਜੇ ਇੰਨਾ ਕੁ ਤਾਂ ਚਾਹ ਹੋ ਜਾਂਦਾ ਫਿਰ ਜਦੋਂ ਬੰਦਿਆਂ ਦਾ ਆਪਣਾ ਤਿਉਹਾਰ ਮੁੰਡਿਆਂ ਦਾ ਆਇਆ ਹੋਵੇ, ਅਤੇ ਫਿਰ ਇੰਨਾ ਕੁ ਸਾਨੂੰ ਤਾਂ ਸਗੋਂ ਗਰਮੀ ਲੱਗ ਰਹੀ ਇਹਦੇ ਵਿੱਚ ਵੀ ਜਦੋਂ ਗੁੱਡੀ ਉਡਾਈ ਦੀ ਹੈ। ਮੈਨੂੰ ਦੱਸੋ ਵੀ ਸਵੇਰ ਦੀਆਂ ਕਿੰਨੀਆਂ ਕੁ ਗੁੱਡੀਆਂ ਬੋ ਕਰ ਲਈਆਂ ਕਿ ਜਾਂ ਕਿੰਨੀਆਂ ਆਪ ਉਡਾਈਆਂ ਗੱਡੀਆਂ? ਨਹੀਂ ਜੀ, ਆਪਾਂ 3500, 4000, 5000 ਦੀਆਂ ਗੁੱਡੀਆਂ ਲਿਆਂਦੀਆਂ, ਅਤੇ ਗੁੱਡੀਆਂ ਆਪਾਂ ਵੱਢੀਆਂ ਵੀ ਬਹੁਤ ਆ, ਅਤੇ ਚਲੋ ਵਢਾਈਆਂ ਵੀ ਬਹੁਤ ਆ, ਲੋਹੜੀ 'ਚ ਪਤਾ ਨਹੀਂ ਲੱਗਦਾ ਜੇ ਉਡਾਈ ਦੀ ਘਰੋਂ ਹੀ ਤਾਂ ਨਾਲ ਹੀ ਵੱਢੀ ਜਾਂਦੀ ਆ, ਅਤੇ ਜੇ ਵੱਧ ਜੇ ਤਾਂ ਫਿਰ ਵੱਢੀ ਦੀਆਂ ਵੀ ਬਹੁਤ ਆ, ਇਹ ਤਾਂ ਚੱਲਦਾ ਹੀ ਰਹਿੰਦਾ ਜੀ। ਮੈਨੂੰ ਇਹ ਅਰਸ਼ ਜੀ, ਅਸੀਂ ਦੇਖ ਰਹੇ ਵੀ ਜ਼ਿਆਦਾਤਰ ਅੱਜ ਕੱਲ੍ਹ ਲੋਕ ਚਾਈਨਾ ਡੋਰ ਨਾਲ ਬੜੀ ਗੁੱਡੀ ਇਸਤੇਮਾਲ ਕਰ ਰਹੇ ਨੇ, ਬੜੀ ਡੋਰ ਡਾ ਰਹੇ ਨੇ, ਤੁਸੀਂ ਕਿਹੜੀ ਡੋਰ ਨਾਲ ਗੁੱਡੀ ਡਾ ਰਹੇ ਹੋ? ਜੀ ਚਾਈਨਾ ਡੋਰ ਦਾ ਇਸਤੇਮਾਲ ਚਲੋ ਨਹੀਂ ਕਰਨਾ ਚਾਹੀਦਾ, ਸਾਡੇ ਚਾਚਾ ਜੀ ਦੇ ਪਿਛਲੇ ਦਿਨ ਹੀ ਸੱਟ ਲੱਗੀ ਚਾਈਨਾ ਡੋਰ ਦੇ ਨਾਲ, ਆਪਾਂ ਜੀ ਪਿੰਨੇ ਅਤੇ ਚਰਖੜੀਆਂ ਲਿਆਉਂਦੀਆਂ ਉਹਦੇ ਨਾਲ ਗੁੱਡੀ ਡਾਉਂਦੇ ਪਏ ਹਾਂ, ਗੁੱਡੀ ਡਾਉਣ ਦੀ ਜਾਂਚ ਹੋਣੀ ਚਾਹੀਦੀ ਆ ਜੀ, ਗੁੱਡੀ ਲੋਕ ਚਾਈਨਾ ਡੋਰ ਨਾਲ ਵੀ ਵਢਾਈ ਜਾਂਦੇ ਆ, ਅਤੇ ਧਾਗੇ ਵਾਲੀ ਨਾਲ ਵੀ, ਆਪਾਂ ਜੀ ਧਾਗੇ ਵਾਲੀ ਵਰਤਦੇ ਪਏ, ਬਹੁਤ ਵੱਡੀਆਂ ਧਾਗੇ ਵਾਲੀ ਡੋਰ ਨਾਲ ਵੀ ਜੀ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਨੌਜਵਾਨਾਂ ਵਿੱਚ ਪੂਰਾ ਉਤਸ਼ਾਹ ਵਾ, ਅਤੇ ਲੋਕ ਨੌਜਵਾਨ ਕਹਿ ਰਹੇ ਨੇ ਵੀ ਅਸੀਂ ਸਵੇਰ ਦੇ ਜਿਹੜੇ 8 ਵਜੇ ਦੇ ਕੋਠੇ ਚੜ੍ਹੇ ਹਾਂ, ਅਤੇ ਪਰਮਾਤਮਾ ਕੋਲੋਂ ਅਰਦਾਸ ਵੀ ਬੇਨਤੀ ਕਰ ਰਹੇ ਹਾਂ ਵੀ ਇਹ ਪਰਮਾਤਮਾ ਜਿਹੜੀ ਆ ਧੁੱਪ ਚੜ੍ਹਾ ਅਤੇ ਆਸਮਾਨ ਸਾਫ਼ ਕਰ, ਅਤੇ ਉਹਨਾਂ ਕਿਹਾ ਸੀ ਅਤੇ ਬਾਬੇ ਦੇ ਗੁਰਦੁਆਰੇ ਜਾ ਕੇ ਪ੍ਰਸ਼ਾਦ ਤੱਕ ਜਿਹੜਾ ਸੁੱਕ ਕੇ ਆਏ ਆ ਸਿਆੜਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ, ਵੀ ਪਰਮਾਤਮਾ ਧੁੱਪ ਚੜਾਵੇ ਜਿਹੜਾ ਵਾ ਧੁੰਦ ਨੂੰ ਹਟਾਵੇ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨੌਜਵਾਨਾਂ ਵਿੱਚ ਪਤੰਗਬਾਜ਼ੀ ਨੂੰ ਲੈ ਕੇ ਕਿੰਨਾ ਉਤਸ਼ਾਹ ਪਾਇਆ ਜਾ ਰਿਹਾ ਹੈ, ਅਤੇ ਨਾਲ ਹੀ ਜਿਹੜੇ ਨੌਜਵਾਨ ਨੇ ਕਿੰਨਾ ਜਿਹੜੇ ਨੇ ਕੋਠਿਆਂ ਉੱਤੇ ਡੀਜੇ ਲਗਾ ਕੇ ਜਿਹੜਾ ਉਹ ਨੱਚ ਗਾ ਵੀ ਰਹੇ ਨੇ, ਭੰਗੜਾ ਪਾ ਰਹੇ ਨੇ, ਲੋਹੜੀ ਨੂੰ ਜਿਹੜਾ ਅਸਲ ਤਿਉਹਾਰ ਜਿਹੜਾ ਮਨਾਇਆ ਜਾਂਦਾ ਨੌਜਵਾਨਾਂ ਦਾ ਪਤੰਗਬਾਜ਼ੀ, ਉਸ ਨੂੰ ਲੈ ਕੇ ਵੀ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਤਸਵੀਰਾਂ ਦਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੀਆਂ, ਕਿਸ ਤਰ੍ਹਾਂ ਜਿਹੜੇ ਲੋਕ ਨੇ ਆਪਣੀਆਂ ਛੱਤਾਂ ਉੱਤੇ ਕਿਸ ਤਰ੍ਹਾਂ ਜਿਹੜੀ ਆ ਉਹ ਪਤੰਗਬਾਜ਼ੀ ਕਰ ਰਹੇ ਨੇ, ਅਤੇ ਪੂਰਾ ਚਾਹ ਜਿਹੜੇ ਨਾਲ ਜਿਹੜਾ ਵਾ ਉਹ ਸੈਲੀਬ੍ਰੇਟ ਕਰ ਰਹੇ ਨੇ। ਨੌਜਵਾਨ ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਵੀਰ ਦਾ, ਵੀਰੇ ਕੀ ਨਾਮ ਤੇਰਾ? ਲਵਪ੍ਰੀਤ ਸਿੰਘ। ਲਵਪ੍ਰੀਤ, ਕਿੰਨਾ ਕੁ ਸ਼ਾਹ ਸਵੇਰ ਦਾ ਕਿੰਨੀ ਗੁੱਡੀ ਡਾਲੀਆਂ? ਗੁੱਡੀਆਂ ਦਾ ਤਾਂ ਪਤਾ ਨਹੀਂ ਵੀ ਕਿੰਨੀਆਂ ਕੁ ਡਾਲੀਆਂ, ਉਦਮ ਫਨ ਬਹੁਤ ਕੀਤਾ। ਹਾਂਜੀ ਹਾਂਜੀ, ਬਹੁਤ
ਨੌਜਵਾਨਾਂ ਵਿੱਚ ਪੂਰਾ ਸ਼ਾਹ ਪਾਇਆ ਜਾ ਰਿਹਾ ਵਾ ਤੇ ਆਈਬੋ ਦੇ ਜਿਹੜੇ ਨੇ ਉਹ ਜਿਹੜੇ ਬਾਰ ਬਾਰ ਕਿਹਾ ਜਾ ਰਿਹਾ ਉਹਨਾਂ ਵੱਲੋਂ ਤੁਸੀਂ ਦੇਖ ਰਹੇ ਹੋ ਪਤੰਗਬਾਜ਼ੀ ਅਤੇ ਭੰਗੜੇ ਪਾ ਕੇ ਜਿਹੜਾ ਵਾ ਆਪਣੀ ਖੁਸ਼ੀ ਜਾਹਰ ਕਰ ਰਹੇ ਨੇ ਤੁਸੀਂ ਦੇਖ ਰਹੇ ਹੋ ਨੌਜਵਾਨ ਜਿਹੜੇ ਨੇ ਭੰਗੜਾ ਪਾ ਕੇ ਜਿਹੜਾ ਵਾ ਲੋਹੜੀ ਦਾ ਤਿਉਹਾਰ ਜਿਹੜਾ ਸੈਲੀਬ੍ਰੇਟ ਕੀਤਾ ਜਾ ਰਿਹਾ ਵੱਡੀ ਤਾਦਾਦ ਵਿੱਚ ਨੌਜਵਾਨ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ ਜਿੱਦਾਂ ਜਿਹੜਾ ਭੰਗੜਾ ਪਾ ਕੇ ਜਿਹੜਾ ਵਾ ਉਹ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਅਤੇ ਕਿਹਾ ਜਾ ਰਿਹਾ ਲੋਹੜੀ ਦਾ ਤਿਉਹਾਰ ਜਿਹੜਾ ਵਾ ਸਿਰਫ ਧਾਗੇ ਵਡੋ ਦੇ ਨਾਲ ਹੀ ਜਿਹੜਾ ਵਾ ਅਸਲ ਡੋਰੀ ਜਿਹੜੀ ਲੋਹੜੀ ਜਿਹੜੀ ਆ ਉਹ ਮਨਾਈ ਜਾਂਦੀ ਹੈ ਨਾ ਕਿ ਜਿਹੜੀ ਆ ਚਾਈਨਾ ਗੱਟੂਆਂ ਦੇ ਨਾਲ ਹਾਦਸੇ ਜਿਹੜੇ ਹੁੰਦੇ ਨੇ ਉਹ ਸਾਡੇ ਲਈ ਕਿੰਨੇ ਕੁ ਖਤਰਨਾਕ ਆ ਤਸਵੀਰਾਂ ਦੇਖ ਰਹੇ ਹੋ ਅੰਮ੍ਰਿਤਸਰ ਦੇ ਜਿੱਦਾਂ ਨੌਜਵਾਨਾਂ ਨੂੰ ਜਿਹੜਾ ਵਾ ਭੰਗੜੇ ਪਾਏ ਜਾ ਰਹੇ ਨੇ ਮੈਨੂੰ ਦਿਓ ਇਜਾਜ਼ਤ ਮੈਂ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ ਲਈ ਅੰਮ੍ਰਿਤਸਰ।